माँ मेरी पिछे रह गई, मझा लैन गई, असी आ गए। साढ़े पिंड दे ना बस्ती सोहन सिंह दी सी लंबरदार, उहदी ना उहदी धी को नौ धीआं ते इक पुत सी, उहदा पुत कोई नहीं सी। ते मेरा मियाँ सीगा उहदे कोल आ के बहिंदा हुंदा सी, कुरान सुणदा हुंदा सी आ के मियाँ दे कोल। एक लौके सी नाल ही, एक डोगरां वाली भैणी सी नाल ही, ते नाल ही बूटे वाला स्टेशन सी। उहने कहा लंबरदार ने भी जे तुहाडी कोई ऐसी चीज़ दबी है ना ते उह तूं मैनू दस दे कोई ऐसी चीज़। माँ कहन लगी भी 2.5 किलो चांदी आ मेरी दबी फलाने थां ते। उह कहिंदा पट ला कढ ला। उह माँ ने पट के ना थां अंदरों कोठी दे थल्लों ते उह चांदी कढ के लंबरदार ने आप हत्थी झाड़ झूड़ के ते कपड़े च लपेट के, साडा जी करदा वी आपदे पिंड जा के वेखीए। उह साडे नाल सिख बहुत चंगे रहे। अस्सलाम वालेकुम नाज़रीन, आप देख रहे हैं पीके टाइम्स और मैं हूं अल्ताफ अहमद। नाज़रीन, 1947 की तकसीम दो मुल्कों की तकसीम नहीं थी, दो रकबों की तकसीम नहीं थी, बल्कि ये तकसीम थी ख़ानदानों की, तकसीम थी इंसानों की। और इस तकसीम में बहुत से ख़ानदान अपना सब कुछ छोड़ के एक जगह से दूसरी जगह, पाकिस्तान से भारत और भारत से पाकिस्तान आ गए। आपकी मुलाकात मैं अपनी ही दादी जान से करवाता हूँ कि जिन्होंने 1947 की ये तकसीम देखी। जब 1947 की ये तकसीम हुई, इनकी उम्र 15-16 साल थी, इन्होंने अपने ख़ानदान के साथ हिजरत की। इन्होंने हिजरत क्यों की और कैसे की, कौन से ऐसे हालात थे कि इन्होंने ये हिजरत की, आइए इनसे सुनते हैं। बीबी, तुसी सानू ये दसो कि जदों पाकिस्तान बनया 1947 दे विच, उदों तुहाडी उम्र किन्नी सी? मेरी उम्र 16-17 साल सी सारी। तो मैनू उधर लाना सारा पता अपने पिंडा दा। साढ़े पिंड दे ना बस्ती सोहन सिंह दी सी लंबरदार, उहदी ना उहदी धी को नौ धीआं ते इक पुत सी, उहदा पुत कोई नहीं सी। ते मेरा मियाँ सीगा उहदे कोल आ के बहिंदा हुंदा सी, कुरान सुणदा हुंदा सी आ के मियाँ दे कोल। ते उन्हां नाल बहुत प्यार सी साडा। फिर असीं जदों आए ना उधरों, ते उदों सानूं उहने ना माँ मेरी पिछे रह गई, मझां लैण गई, असीं आ गए। इक मैं, इक मेरा मियाँ, दो तीन भरा नाल, ते इक भैण, दो भैणां सी असीं। ते असीं उत्थों आ गए मियाँ आपदे नूं नाल लै के, ते माँ साडी उत्थे ही रह पई। कहिंदी मैं मझां लै के आउंदी। ते फिर ना असी आ गए हाँ, काफिला साडा ना हौली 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 ठीक, उन्हू आजा नहीं लगी काफले में ठीक। असी गंडा सिंह वाले हैड ते आ गए हाँ। उत्थे जदों आ गए हाँ, ते एक सब पिंड दा ना साडे ना एक लौके सी नाल ही, एक डोगरां वाली भैणी सी नाल ही, ते नाल ही बूटे वाला स्टेशन सी। अच्छा, ਤੁਹਾਡੇ ਪਿੰਡ ਦੇ ਨਾਲ ਇਹ ਬਸਤੀਆਂ ਹੈ ਸੀ? ਹਾਂ, ਇਹ ਬਸਤੀਆਂ ਸਾਡੇ ਪਿੰਡ ਦੇ ਨਾਲ ਹੀ ਸੀ। ਇਹਨਾਂ ਦੇ ਨਾਮ ਜ਼ਰਾ ਦੁਬਾਰਾ ਦੱਸਿਓ। ਤੁਹਾਡੇ ਪਿੰਡ ਦਾ ਨਾਮ ਸੀ? ਬਸਤੀ ਸੋਹਣ ਸਿਉਂ ਦੀ, ਲੰਬਰਦਾਰ ਸੋਹਣ ਸਿਉਂ ਉਹਦੀ ਬਸਤੀ 'ਚ ਬੈਠੇ ਸੀ, ਅਤੇ ਨਾਲ ਡੋਗਰਾਂ ਵਾਲੀ ਬਸਤੀ ਸੀ, ਅਤੇ ਨਾਲ ਹੀ ਆ ਸੱਚ ਹੱਸੇ ਕੀ ਪਿੰਡ ਸੀ। ਉਹ ਡੋਗਰਾਂ ਵਾਲੀ ਬਸਤੀ ਨੂੰ ਹੱਸਦਾ ਸੀ ਉਸ ਪਿੰਡ, ਉਹ ਸੀ ਉਹ ਮੁਸਲਮਾਨ ਸੀ। अच्छा। ते ओ ना ओ सारा पिंड डोगरां दा सी, ते फिर नाल लौके सीगा, ते नाले मल्लाले सी, नाल बुलची की पिंड सी, ते बस ये नाल सारे पिंड साथ से साडे पिंड ये सी नाल नाल। अच्छा, तुसी दस्या कि जदों तुसी हिजरत कीती है, तुहाडे नाल तुहाडे वालिद साहब जिन्हां नूं मियां जी तुसी मियां जी कहंदे हो, ओह नाल आए, ते तुसी सारे भैण भरा ओह नाल आए। ते इस तों इलावा अपने खानदान दे होर किहड़े लोक सी कि जिहड़े उत्थे रहि गए? नहीं, साडे खानदान विचों कोई भी नहीं उत्थे रहा। मेरा मामा सी, ओह जीरे शहर 'च रहिंदा सी। ओह प्यो पुत दोवें ना बाहर जदों निकले आ ना, ओह उत्थे मार सिटे, ते ओहदे घरों जिहड़ी सी ओह चूड़े लै गए। सीगे। अच्छा, यानी कि उन्होंने उत्थे ही फसाद दे दौरान ही मार दिता गया? मार दिता। उन्होंने घरों जिहड़ी उन्होंने बीवी है सी उन्होंने ओह लै गए। ओह लै गए।
ਉਹ ਤਿੰਨੇ ਜੀ ਸੀਗੇ ਬਾਕੀ ਉਸ ਤੋਂ ਇਲਾਵਾ ਸਾਰੇ ਖਾਨਦਾਨ ਦੇ ਅਫਰਾਦ ਇੱਥੇ ਆ ਗਏ ਹਾਂ ਸਾਰੇ ਤੇ ਫੇਰ ਨਾ ਨਾੜੇ ਮੱਲਾਂ ਵਾਲਾ ਜਿਹੜਾ ਨਾ ਜਿਵੇਂ ਤਹਿਸੀਲ ਹੁੰਦੀ ਹੈ ਨਾ ਜੀ ਆਪਣੇ ਆਪ ਚੀਚਾ ਵਤਨੀ ਉਹ ਤਹਿਸੀਲ ਸੀ ਨਾੜੇ ਮੱਲਾਂ ਵਾਲਾ ਅਤੇ ਉਹਦੇ ਅੱਗੇ ਦੁਲਚੀ ਕੇ ਪਿੰਡ ਸੀ ਅਤੇ ਨਾਲ ਹੀ ਅਸੀਂ ਬਸ ਕਾਫਲਾ ਸਾਡਾ ਬੈਠਾ ਰਿਹਾ ਅੱਛਾ ਜਿਹੜਾ ਤੁਸੀਂ ਪਿੰਡ ਦੱਸਿਆ ਤੁਹਾਡਾ ਪਿੰਡ ਸੀ ਸੋਨਸਿਆ ਉੱਥੋਂ ਦੀ ਆਬਾਦੀ ਜ਼ਿਆਦਾ ਮੁਸਲਮਾਨ ਸੀ ਜ਼ਿਆਦਾ ਸਿੱਖ ਸੀ ਜਾਂ ਹਿੰਦੂ ਜ਼ਿਆਦਾ ਮੁਸਲਮਾਨ ਥੋੜ੍ਹੇ ਸੀ ਅੱਛਾ ਹਿੰਦੂ ਵੀ ਹੈ ਸੀ ਹਾਂ ਹਿੰਦੂ ਵੀ ਹੈ ਸੀ ਅਤੇ ਉਹਨਾਂ ਦਾ ਸਿੱਖਾਂ ਦਾ ਅਤੇ ਹਿੰਦੂਆਂ ਦਾ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਮੁਸਲਮਾਨਾਂ ਦੇ ਨਾਲ ਰਵੀਆ ਸਾਡੇ ਨਾਲ ਬਹੁਤ ਚੰਗੇ ਰਹੇ ਆ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਮੁੜ ਕੇ ਆਉਣਾ ਨਹੀਂ ਸੀ ਸਾਨੂੰ ਆਉਣ ਨਹੀਂ ਸੀ ਦਿੰਦੇ ਕਹਿੰਦੇ ਸੀ ਨਹੀਂ ਜਾਣ ਦੇਣਾ ਅਤੇ ਮੇਰਾ ਮੀਆਂ ਬਹੁਤ ਪੜ੍ਹਿਆ ਸੀ ਉਹ ਕਹਿੰਦਾ ਸੀ ਆਪਾਂ ਇੱਥੇ ਰਹਿਣਾ ਹੀ ਨਹੀਂ ਆਪਾਂ ਨੂੰ ਹੁਕਮ ਨਹੀਂ ਰਹਿਣ ਦਾ ਇਹ ਹਿੰਦੁਸਤਾਨ ਬਣਨਾ ਅਤੇ ਆਪਣਾ ਪਾਕਿਸਤਾਨ ਆਪਾਂ ਪੁੱਤ ਪਾਕਿਸਤਾਨ 'ਚ ਜਾਣਾ ਅੱਛਾ ਤੁਸੀਂ ਇਹ ਦੱਸੋ ਕਿ ਤੁਸੀਂ ਜਦੋਂ ਆਏ ਹੋ ਅਤੇ ਆਉਣ ਦੇ ਦੌਰਾਨ ਤੁਹਾਨੂੰ ਆਪਣੇ ਪਿੰਡ ਤੋਂ ਲੈ ਕੇ ਅਤੇ ਲਾਹੌਰ ਤੱਕ ਪਹੁੰਚਣ 'ਤੇ ਕਿੰਨਾ ਕਿੰਨਾ ਟਾਈਮ ਲੱਗਾ ਅਤੇ ਉਸ ਰਸਤੇ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲਾਂ ਆਈਆਂ ਕੋਈ ਹਮਲਾ ਕੀਤਾ ਕਿਸੇ ਨੇ ਨਹੀਂ ਕੋਈ ਨਹੀਂ ਕੀਤਾ ਕੋਈ ਨਹੀਂ ਕੀਤਾ ਅਸੀਂ ਰਾਜੀ ਖੁਸ਼ੀ ਆਏ ਹਾਂ ਕੋਈ ਪਤਾ ਨਹੀਂ ਸੀ ਅੱਗੇ ਕੋਈ ਮਾਰਦਾ ਨਹੀਂ ਸੀ ਪਿੱਛੇ ਸਾਡੇ ਵੱਢ ਵਧਾਈ ਬਹੁਤ ਹੋਈ ਹੈ ਪਿਛਲੇ ਜਦੋਂ ਪਿੱਛੋਂ ਕਾਫਲੇ ਆਏ ਨਾ ਉਹਨਾਂ ਵਿੱਚੋਂ ਨਹੀਂ ਪੂਰੇ ਆਏ ਉਹ ਬੁੜੀਆਂ ਨੂੰ ਫੜ ਫੜ ਕੇ ਲਈ ਗਏ ਆ ਅਤੇ ਬੰਦਿਆਂ ਨੂੰ ਮਾਰੇ ਗਏ ਅੱਛਾ ਸਾਡਾ ਕਾਫਲਾ ਸਹੀ ਸਲਾਮਤ ਪਹਿਲਾਂ ਇਹੋ ਹੀ ਆਇਆ ਫਿਰੋਜ਼ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਕਾਫਲਾ ਆਇਆ ਉਹਦੇ ਵਿੱਚ ਆ ਗਏ ਉਹਦੇ ਵਿੱਚ ਆਏ ਅਸੀਂ ਸਾਡੇ ਤੋਂ ਪਹਿਲਾਂ ਕੋਈ ਨਹੀਂ ਆਇਆ ਅੱਛਾ ਅਤੇ ਇਹ ਦੱਸੋ ਕਿ ਜਿਹੜੇ ਲੋਕ ਤੁਸੀਂ ਜ਼ਾਹਰ ਉਸ ਟਾਈਮ ਲੋਕ ਆ ਰਹੇ ਸੀ ਕਾਫਲੇ ਪੂਰੇ ਨਹੀਂ ਸੀ ਪਹੁੰਚ ਰਹੇ ਉਹ ਕੀ ਦੱਸ ਰਹੇ ਸੀ ਕਿ ਉਹਨਾਂ 'ਤੇ ਕਿੰਨਾ ਨੇ ਹਮਲਾ ਕੀਤਾ ਕੌਣ ਲੋਕ ਸੀ ਜਿਹੜੇ ਕਤਲੇਆਮ ਕਰ ਰਹੇ ਸੀ ਉਹ ਸਿੱਖ ਹੀ ਕਰਦੇ ਸੀ ਅਤੇ ਪਰ ਅਸੀਂ ਤਾਂ ਸੁਣਦੇ ਹੀ ਨਹੀਂ ਸੀ ਅਸੀਂ ਤਾਂ ਆ ਗਏ ਪਹਿਲਾਂ ਹੀ ਅਤੇ ਜਿਹੜੇ ਮਾਂ ਪਿੱਛੇ ਮੇਰੀ ਹਿੰਦੁਸਤਾਨ 'ਚ ਰਹਿ ਗਈ ਮੱਝਾਂ ਲੈਣ ਗਈ ਉਹਨੇ ਕਿਹਾ ਲੰਬਰਦਾਰ ਨੇ ਵੀ ਜੇ ਤੁਹਾਡੀ ਕੋਈ ਐਸੀ ਚੀਜ਼ ਦੱਬੀ ਆ ਨਾ ਤਾਂ ਉਹ ਤੂੰ ਮੈਨੂੰ ਦੱਸ ਦੇ ਕੋਈ ਐਸੀ ਚੀਜ਼ ਮਾਂ ਕਹਿਣ ਲੱਗੀ ਵੀ 2.5 ਕਿਲੋ ਚਾਂਦੀ ਆ ਮੇਰੀ ਦੱਬੀ ਫਲਾਨੇ ਥਾਂ 'ਤੇ ਉਹ ਕਹਿੰਦਾ ਪੱਟ ਲਾ ਕੱਢ ਲਾ ਉਹ ਮਾਂ ਨੇ ਪੱਟ ਕੇ ਨਾ ਥਾਂ ਅੰਦਰੋਂ ਕੋਠੀ ਦੇ ਥੱਲਿਓਂ ਅਤੇ ਉਹ ਚਾਂਦੀ ਕੱਢ ਕੇ ਲੰਬਰਦਾਰ ਨੇ ਆਪ ਹੱਥੀ ਝਾੜ ਝੂੜ ਕੇ ਅਤੇ ਕੱਪੜੇ 'ਚ ਲਪੇਟ ਕੇ ਅਤੇ ਮਾਂ ਦੀ ਬੋਰੀ 'ਚ ਪਾ ਤੀ ਉਸੇ ਲੰਬਰਦਾਰ ਦੀ ਗੱਲ ਕਰਦੇ ਸੋਨਸਿਆ ਉਸੇ ਲੰਬਰਦਾਰ ਦੀ ਗੱਲ ਕਰਦੀ ਉਹਨੇ ਨਾ ਬੋਰੀ 'ਚ ਪਾ ਤੀ ਅਤੇ ਫਿਰ ਨਾਲ ਨਾ ਮਾਂ ਕੁਰਾਨ ਸ਼ਰੀਫ ਮੇਰੇ ਮੀਏ ਦਾ ਸੀ ਉਹ ਨਾਲ ਮਾਂ ਨੇ ਰੱਖ ਲਿਆ ਅਤੇ ਐਂ ਲਾ ਕੇ ਹਿੱਕਣਾ ਅਤੇ ਫਿਰ ਐਲਾਨ ਜਦੋਂ ਹੋਇਆ ਨਾ ਇੱਧਰੋਂ ਜਦੋਂ ਗਏ ਨਾ ਆਪਣੇ ਫੌਜੀ ਉਹਨਾਂ ਨੇ ਐਲਾਨ ਕੀਤਾ ਪਿੰਡ ਦੇ ਵਿੱਚ ਵੀ ਕੋਈ ਪਾਕਿਸਤਾਨ ਜਾਣ ਵਾਲਾ ਹੋਵੇ ਉੱਥੇ ਮੇਰੀ ਮਾਂ ਹੀ ਸੀ ਇਕੱਲੀ ਹੋਰ ਬੁੜੀਆਂ ਨਹੀਂ ਸੀ ਕੋਈ ਵੀ ਅਤੇ ਫਿਰ ਲੰਬਰਦਾਰ ਨੇ ਆਪ ਕਿਹਾ ਵੀ ਭੈਣ ਹੁਣ ਤੂੰ ਜਾਣਾ ਉਹਨੇ ਕਿਹਾ ਮੈਂ ਜਾਣਾ ਉਹਨੇ ਕਿਹਾ ਚੱਲ ਫਿਰ ਉਹਨੇ ਆਪ ਬਾ ਕੇ ਲੰਬਰਦਾਰ ਗਿਆ ਅਤੇ ਮਾਂ ਪਾਕਿਸਤਾਨ 'ਚ ਆ ਗਈ ਕਸੂਰ ਅੱਛਾ ਅਤੇ ਜਿੰਨੀ ਦੇਰ ਤੁਹਾਡੀ ਵਾਲਾ ਉੱਥੇ ਰਹੇ ਨੇ ਇੱਕ ਮਹੀਨਾ ਤਕਰੀਬਨ ਤੁਹਾਡੇ ਆਉਣ ਤੋਂ ਬਾਅਦ ਅਤੇ ਉਨੀ ਦੇਰ ਤੱਕ ਉਹ ਨੰਬਰਦਾਰ ਜਿਹੜਾ ਹੈ ਸੀ ਸੋਨਸਿਆ ਉਹਨੇ ਖਿਆਲ ਰੱਖਿਆ ਹਿਫਾਜ਼ਤ ਕੀਤੀ ਖਿਆਲ ਰੱਖਿਆ ਅਤੇ ਮਾਂ ਘਰ ਛੱਡ ਕੇ ਨਹੀਂ ਸੀ ਜਾਂਦੀ ਅਤੇ ਉਹ ਕਹਿੰਦਾ ਸੀ ਜੇ ਤੈਨੂੰ ਡਰ ਆ ਨਾ ਤਾਂ ਤੂੰ ਮੇਰੇ ਕੋਲ ਆ ਜਾ ਉੱਧਰ ਪੈ ਜਾ ਮਾਂ ਆਪਣੇ ਘਰ ਹੀ ਪਈ ਆ ਅਤੇ ਨੰਬਰਦਾਰ ਨੇ ਜਾਂ ਨਹੀਂ ਲੱਗਣ ਦਿੱਤੀ ਕਹਿਣਾ ਪੈ ਜਾ ਜਿੱਥੇ ਮਰਜ਼ੀ ਸੱਜੇ ਖੱਬੇ ਜਿਹੜੇ ਪਿੰਡ ਹੈ ਸੀ ਉਹਨਾਂ ਦੇ ਵਿੱਚ ਜ਼ਿਆਦਾ ਕਿਹੜੀ ਆਬਾਦੀ ਸੀ ਮੁਸਲਮਾਨ ਸੀ ਸਿੱਖ ਸੀ ਹਿੰਦੂ ਸੀ ਉੱਥੇ ਉਹਨਾਂ ਦੇ ਵਿੱਚ ਜ਼ਿਆਦਾ ਸਿੱਖ ਹੀ ਸੀ ਅੱਛਾ ਜ਼ਿਆਦਾ ਸਿੱਖ ਹੀ ਸੀ ਅਤੇ ਉਹਨਾਂ ਦਾ ਮੁਸਲਮਾਨਾਂ ਨਾਲ ਬੜਾ ਅੱਛਾ ਰਵੱਈਆ ਸੀ ਹਾਂ ਉਹ ਕੁਛ ਕਹਿੰਦੇ ਨਹੀਂ ਸੀ ਅਸਲ ਬਹੁਤ ਰਵੱਈਆ ਸੀ ਉਹਨਾਂ ਦਾ ਪਿਆਰ ਹੀ ਇੰਨਾ ਸੀ ਜਦੋਂ ਸਾਡੇ ਕੋਲ ਆ ਕੇ ਬਹਿ ਜਾਂਦਾ ਸੀ ਨਾ ਨੰਬਰਦਾਰ ਅਤੇ ਸਾਨੂੰ ਉਹਨੇ ਕਹਿਣਾ ਵੀ ਤੂੰ ਸੀ ਰੋਟੀ ਖਾਣੀ ਛੇੜਨਾ ਅਤੇ ਅਸੀਂ ਕਦੀ ਉਹਨਾਂ ਦੀ ਰੋਟੀ ਨਹੀਂ ਸੀ ਖਾਧੀ ਸਾਨੂੰ ਸੁੱਕੀ ਰੋਟੀ ਦੇ ਦੇਣੀ ਕਹਿਣਾ ਜਾ ਪਕਾ ਲਓ ਖੰਜਾ ਕੇ ਬੇਸਣ ਦੇ ਦੇਣਾ ਘਿਓ ਦੇ ਛੰਨੇ ਭਰ ਕੇ ਦੇ ਦੇਣੇ ਉਹਨੇ ਵੀ ਜਾ ਤੁਸੀਂ ਬਣਾ ਕੇ ਖਾ ਲਓ ਜਾ ਮੈਂ ਛਾਦੀਆਂ ਵਿੱਚ ਅਤੇ ਮੇਰੀ ਭੈਣ ਜਿਹੜੀ ਆ ਨਾ ਨੈਤ ਸੀਗੀ ਉਹਨੇ ਜਾਣਾ ਉੱਧਰ ਅਤੇ ਨਾ ਫਤਿਹ ਹੀ ਜਾਂਦੀ ਹੁੰਦੀ ਸੀ ਅਤੇ ਨੈਤ ਮੇਰੀ ਭੈਣ ਨੇ ਜਾਣਾ ਮੇਰੀ ਭੈਣ ਦਾ ਨਾਂ ਫਤਿਹ ਸੀ ਵੱਡੀ ਨਾਲ ਅਤੇ ਛੋਟੀ ਨਾ ਨੈਤ ਸੀ ਅਤੇ ਬਾਈ ਨਾ ਬਸ਼ੀਰ ਸੀ ਅਤੇ ਛੋਟੇ ਨਾ ਨਜ਼ੀਰ ਸੀ ਅਤੇ ਵੱਡੇ ਨਾਲ ਖੁਸ਼ੀ ਮੁਹੰਮਦ ਸੀ ਅਤੇ ਮੀਏ ਨਾਲ ਨਿਜ਼ਾਮਦੀਨ ਸੀ ਅੱਛਾ ਅਤੇ ਜਦੋਂ ਤੁਸੀਂ ਇੱਥੇ ਆਏ ਹੋ ਤੁਹਾਡੇ ਇੱਕ ਭਰਾ ਖੁਸ਼ੀ ਮੁਹੰਮਦ ਜਿਨ੍ਹਾਂ ਦਾ ਨਾਮ ਸੀ ਉਹ ਆਉਂਦਿਆਂ ਹੀ ਫੌਤ ਹੋ ਗਏ ਸੀ ਉਹ ਕੀ ਵਜ੍ਹਾ ਬਣੀ ਸੀ ਉਹ ਹੈਜਾ ਹੋ ਗਿਆ ਸੀ ਇੱਧਰ ਪਾਕਿਸਤਾਨ 'ਚ ਆ ਕੇ ਕਸੂਰ ਆ ਕੇ ਨਾ ਹੈਜਾ ਹੋ ਗਿਆ ਸੀ ਮਾਂ ਦੀ ਦਰਖਾਸਤ ਦੇਣ ਆਇਆ ਵੀ
बस फिर गाँ आया ही नहीं, गड्डी अकाड़े आ गई। वो कहन लगे भी इतने उतर जाओ भी उ जिथे तुम जाना ना उत्थे गड्डी निकलनी, भाई फिर गड्डी नहीं खड़ोनी। तो फिर मियाँ कहन लगा भी आप इतने उतर चलिए। वो थले उतर के ना मिये ने बीमार ज़्यादा सी, उन्हें आपका सिर का साफा ला के ना वो देता पुत न भी लै तू सिर ते बन ला, वो चादर देती उत्ते लैन है जा सी ना। तो मियाँ साडा बस कला ही घर चले गया, तो उत्थे गड्डी खड़ोती ना तो अकाड़े आके खड़ोती, तो उत्थे आके भाई फौत हो गया, उन्हें ला के उत्थे दफनाता। तानू सिर्फ तलाब पहुंची? हाँ सानू तलाब पहुँच गई सी उत्थे घर खाने के चक च असी बैठे सी। अच्छा ये दसो कि तानू अपना वो पिंड हुण याद आंदा है? जिस तरह का उन्होंने तुहाडे नाल सलूक है सी, ते तुहाडा दिल करदा है कि तुसी वापस जाओ अपने उस पिंड उन्हू वेखो कि हुण किस तरह के उत्थे हालात ने, किस तरह के लोग आबाद ने। पता मेरी उम्र हुण ज्यादा हुई आ, मैनू पता नहीं लगता, मैं जाऊँ तेरे नाल फिर। तो ये तुसी दसो कि जो तुसी आए हो उस टाइम उत्थे तुहाडे पिंड दे विच जिहड़े लोग सी उन्हां दे माशी हालात किस तरह सी, गरीब सी अमीर सी या सब लोग गरीब है सी? सब गरीब लोग सी। हाँ उत्थे खुशहाल केड़ा तबका है सी? नाड़े मल्लां वाले वो जरा कुआ बस उत्थे मुसलमान सी। अच्छा हाँ। तो तुसी जदों पिंड तो कोई चीज़ वगैरह लैन वास्ते शहर जाना हुंदा सी, जो शॉपिंग वगैरह करनी हुंदी सी, वो किहड़े शहर जांदे सी? जीर जाईदा सी, जीरे शहर च। अच्छा उस शहर का नाम सी जीरा। हाँ। ते तुहाडा जिला किहड़ा सी? फिरोजपुर। जिला फिरोजपुर। ते तुसी गंडा सिंह बार्डर के जरिए लाहौर आए? हाँ इहो ही नेड़े सी सानू बार्डर ही। अच्छा सवेर तो ला के दिन छिपदे तां तुर के उत्थे आ गए सी असीं। अच्छा तुसी ये दसो कि जेड़े तुहाडे घर वाले सी ते बाबा शरीफ उन्होंने भी हिजरत की थी सी? पता नहीं की होगी, उन्होंने पिछो मिलना आते रहे इतने। अच्छा मिलना आते सी इतने उन्होंने? अच्छा उन्होंने यानी तुहाडे जेड़े घर वाले सी उन्होंने वो मिलना आते हजे भी आते रहे आ? वो भारत तो सिख आते ने? हाँ सिख आते सी। तो फिर ना उहदे नाल एक बुढ़ी आई सी ते वह कहन लगी भी खीण दी नौ कित्थे आ, फिर मैंने आवाज मारी इतने अपने घर इतने आ गई तो कहती तू खीण दी नौ आ? मैं क्या हाँ, मैंने 500 रुपया नाले दे के प्यार दे के गई नाले सिख उन्हें ना अपने घरों कच के गिलास फिर पानी पीता उन्होंने वाहवा चिर बैठे रहे फिर चले गए दो बारी आए। ਤੁਹਾਡਾ ਇਹ ਦਿਲ ਕਰਦਾ ਹੈ ਕਿ ਤੁਸੀਂ ਦੁਬਾਰਾ ਆਪਣੇ ਪਿੰਡ ਜਾਓ ਵੇਖੋ? ਸਾਡਾ ਜੀ ਕਰਦਾ ਵੀ ਆਪਦੇ ਪਿੰਡ ਜਾ ਕੇ ਵੇਖੀਏ, ਉਹ ਸਾਡੇ ਨਾਲ ਸਿੱਖ ਬਹੁਤ ਚੰਗੇ ਰਹੇ, ਉਹਨਾਂ ਨਾਲ ਸਾਡਾ ਵਤਰਾਵਾ ਚੰਗਾ ਰਿਹਾ। ਬਸ ਨਾ ਮੇਰੇ ਮੀਏ ਦਾ ਬਹੁਤ ਮੇਰੇ ਦਾ ਪਿਆਰ ਸੀ, ਉਹ ਕੋਲ ਆ ਕੇ ਨਾ ਮੰਜਾ ਡਾਹ ਕੇ ਅਤੇ ਕੋਲ ਬੈਠਾ ਗੱਲਾਂ ਸੁਣਦਾ ਰਹਿੰਦਾ ਹੁੰਦਾ ਸੀ ਮੀਏ ਦੀਆਂ, ਕਿਤਾਬ ਸੁਣਨੀ ਯੂਸੁਫ ਅਲੈਹਿਸ ਸਲਾਮ ਦੀ, ਮੀਏ ਨੇ ਕਿਤਾਬ ਪੜ੍ਹਨੀ ਨਾ ਉਹਨਾਂ ਨੇ ਉੱਥੇ ਆ ਕੇ ਬਹਿ ਕੇ ਸਿੱਖਾਂ ਨੇ ਸੁਣਨੀ। ਨਾਜ਼ਰੀਨ ਤੁਸੀਂ ਜਿਸ ਤਰ੍ਹਾਂ ਕਿ ਸੁਣ ਰਹੇ ਹੋ ਇਹਨਾਂ ਦੀਆਂ ਗੱਲਾਂ ਕਿ ਇਹਨਾਂ ਨੂੰ ਉਹ ਨੰਬਰਦਾਰ ਯਾਦ ਨੇ, ਉਹਨਾਂ ਨੇ ਬੜਾ ਅੱਛਾ ਵਰਤਾਓ ਕੀਤਾ ਔਰ ਉਹਨਾਂ ਦੀਆਂ 9 ਬੇਟੀਆਂ ਹੈ ਸੀ, ਕੋਈ ਬੇਟਾ ਨਹੀਂ ਸੀ ਹੈ, ਔਰ ਉਹਨਾਂ ਨੇ ਇਹਨਾਂ ਦੇ ਨਾਲ ਬੜਾ ਅੱਛਾ ਵਰਤਾਓ ਕੀਤਾ ਕਿ ਇਹਨਾਂ ਨੂੰ ਹਾਲੇ ਤੱਕ ਉਹਨਾਂ ਦਾ ਨਾਮ ਯਾਦ ਹੈ, ਹੋਰ ਕਿਸੇ ਦਾ ਨਾਮ ਨਹੀਂ ਯਾਦ, ਲੇਕਿਨ ਉਹ ਨੰਬਰਦਾਰ ਸੋਨ ਸਿਆ ਉਹਨਾਂ ਦਾ ਨਾਮ ਯਾਦ ਹੈ। ਅੱਲਾ ਬਿਹਤਰ ਜਾਣਦਾ ਹੈ ਕਿ ਇਸ ਟਾਈਮ ਉਹਨਾਂ ਦੇ ਸੋਨ ਸਿਆ ਸਾਹਿਬ ਤਾਂ ਯਕੀਨਨ ਨਹੀਂ ਹੋਣਗੇ ਅਤੇ ਉਹਨਾਂ ਦੀਆਂ ਬੱਚੀਆਂ ਜਿਹੜੀਆਂ ਸੀ ਅੱਗੋਂ ਉਹਨਾਂ ਦੀਆਂ ਔਲਾਦਾਂ ਹੋਣਗੀਆਂ ਉਹ ਜ਼ਰੂਰ ਸੁਣ ਰਹੀਆਂ ਹੋਣਗੀਆਂ। ਤੁਸੀਂ ਜਿਹੜੀਆਂ ਸੋਨ ਸਿਆ ਦੀਆਂ ਬੱਚੀਆਂ ਹੈ ਸੀ ਉਹਨਾਂ ਦੀ ਅੱਗੋਂ ਉਹਨਾਂ ਦੀਆਂ ਅੱਗੋਂ ਨਸਲਾਂ ਹੋਣਗੀਆਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਕੋਈ ਸਲਾਮ ਦੇਣਾ ਚਾਹੁੰਦੇ ਹੋ? ਸਲਾਮ ਦੇਣਾ ਅਸੀਂ ਇਕੱਠੀਆਂ ਖੇਡਦੀਆਂ ਰਹੀਆਂ, ਇਕੱਠੀਆਂ ਅਸੀਂ ਬੈਠੀਆਂ ਨਾ ਨਹੀਂ ਆਉਂਦੇ, ਇਕੱਠੀਆਂ ਅਸੀਂ ਇੱਕ ਥਾਂ 'ਤੇ ਰਹੀਆਂ, ਮੈਨੂੰ ਹੁਣ ਨਾਂ ਨਹੀਂ ਆਉਂਦੇ ਉਹਨਾਂ ਦੇ। ਇਹਨਾਂ ਦਾ ਕਹਿਣਾ ਹੈ ਕਿ ਇਹ ਇਹਨਾਂ ਦੀ ਮੇਰੇ ਨਾਲ ਪਹਿਲੇ ਗੱਲ ਹੋ ਰਹੀ ਸੀ, ਰਿਕਾਰਡਿੰਗ ਤੋਂ ਪਹਿਲੇ ਵੀ ਗੱਲ ਹੋ ਰਹੀ ਸੀ, ਮੈਨੂੰ ਕਹਿ ਰਹੇ ਸੀ ਕਿ ਮੈਂ ਨਾ ਉੱਥੇ ਵੇਖਣਾ ਚਾਹੁੰਦੀ ਹਾਂ, ਆਪਣਾ ਪਿੰਡ ਜਾਣਾ ਚਾਹੁੰਦੀ ਹੈ, ਉਹਨਾਂ ਦਾ ਅਗਰ ਕੋਈ ਬੱਚਾ ਸਲਾਮਤ ਹੋਏ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ, ਅਤੇ ਇਹਨਾਂ ਦੀ ਬੜੀ ਵੱਡੀ ਖਾਹਿਸ਼ ਹੈ ਇਹ ਮਿਲਣਾ ਚਾਹੁੰਦੇ ਨੇ, ਅਤੇ ਅੱਲਾਹ ਤਾਲਾ ਕੋਈ ਸਬਬ ਬਣਾਏ ਅਤੇ ਜ਼ਰੂਰ ਉੱਥੇ ਜਾਣਗੇ। ਤੁਸੀਂ ਹੁਣ ਯਕੀਨਨ ਜਿਹੜਾ ਤੁਸੀਂ ਪ੍ਰੋਗਰਾਮ ਜਿਹੜੀਆਂ ਤੁਹਾਡੇ ਨਾਲ ਗੱਲਾਂ ਕਰਦੇ ਪਏ ਹਾਂ ਇਹ ਯਕੀਨਨ ਤੁਹਾਡੇ ਉਹ ਜਿਹੜੇ ਉੱਥੋਂ ਦੇ ਪਿੰਡ ਦੇ ਲੋਕ ਆ ਉਹ ਸੁਣਨਗੇ, ਲੇਕਿਨ ਉਹ ਤੁਹਾਨੂੰ ਪਛਾਣ ਨਹੀਂ ਸਕਣਗੇ। ਤੁਸੀਂ ਕਿਸ ਤਰ੍ਹਾਂ ਉਹ ਲੋਕ ਤੁਹਾਨੂੰ ਪਹਿਚਾਣ ਸਕਦੇ, ਤੁਸੀਂ ਕੋਈ ਨਿਸ਼ਾਨੀ ਦੱਸੋ, ਤੁਹਾਡੇ ਵਾਲਦ ਸਾਹਿਬ ਦਾ ਨਾਮ ਮੀਆਂ ਜੀ ਦਾ ਅਸਲ ਨਾਮ ਕੀ ਸੀ? ਨਿਜ਼ਾਮਦੀਨ।
मियाँ जी नाजरीन मियाँ जी जिन्हों का नाम निजामदीन सी वो मेरे पड़दादा सन और वो उतों की बड़ी मशहूर तो आलम शख्सियत सी पिंड जिहड़ा सोनसिया शायद कुछ बजुर्ग जिहड़े उत्थे मौजूद होणगे वो निजामदीन नूं जरूर जानदे होणगे या उन्हां दे जिहड़े बच्चे ने उन्हां नूं कोई कहानियां सुनाईयां होणगियां ते ये मेरी दादी जान जिहड़ी है ने ये उन्हां नूं अज वी याद करदे ने सानूं उन्हां दे अच्छे सलूक दे बारे दसदे ने ते और उत्थे जाना चाहते ने और साड़ी कोशिश है कि असीं इन्हां नूं उत्थे एक वारी इन्हां दा वो पिंड दिखा के लैके आईए इन्हां नूं यकीन ने बड़े खुश होणगे ते इन्हां वास्ते एक जिंदगी दा एक यादगार लम्हा हो जाएगा। इस टाइम इन्हां दी उम्र तकरीबन 90 साल है जिस टाइम तकसीम हुई है पाकिस्तान बनिया इन्हां दी उम्र तकरीबन 15-16 साल है सी और उस टाइम दी इन्हां नूं वो सारियां गल्लां याद ने और वो याद करके बार बार सानू भी सुनांदे ने। उम्मीद है कि तुहानू भी अज दी ये दास्तान पसंद आई होएगी ते साडे चैनल नूं वेखदे रहो। बहुत शुक्रिया। अल्लाह हाफिज़।